ਮੁਰ੍ਹਾ ਮੱਝ ਸੇਲ ਵਾਸਤੇ ਪੰਜਾਬ ਚੋਂ ਫਸਟ। ਸਵਾ ਮਹੀਨਾ ਹੋ ਗਿਆ ਸੂਈ ਨੂੰ। ਮੁਰ੍ਹਾ ਮੱਝ ਸੇਲ ਵਾਸਤੇ ਸਵਾ ਮਹੀਨਾ ਹੋ ਗਿਆ ਸੂਈ ਨੂੰ। ਇਹਦਾ ਇਹ ਬੱਚਾ ਦੂਜੇ ਨੰਬਰ ਤੇ ਆ। ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ। ਇਹ ਵੀ ਸੇਲ ਵਾਸਤੇ ਆ। ਇਹਨੂੰ 1.5 ਮਹੀਨਾ ਹੋ ਗਿਆ ਸੂਈ ਨੂੰ ਸੇਲ ਵਾਸਤੇ। ਇਹਦਾ ਇਹ ਬੱਚਾ ਦੂਜੀ ਆ ਮੱਝ ਤੀਜੇ ਨੰਬਰ ਵਾਲੀ ਮੁਰ੍ਹਾ ਮੱਝ। ਇਹ ਪੰਜਾਬ ਚੋਂ ਫਸਟ। ਇਹਦਾ 10 ਕੁ ਦਿਨ ਲੱਜੂ ਸੂਣ 'ਚ। 10 ਦਿਨ ਪਏ ਆ ਸੂਣ 'ਚ। 10 ਦਿਨ ਪਏ ਆ। ਤੀਜੇ ਨੰਬਰ ਤੇ ਸੂਣ ਵਾਲੀ ਆ। ਇਹ ਵੀ ਪੰਜਾਬ ਚੋਂ ਫਸਟ ਹੈ। ਚੌਥੇ ਨੰਬਰ ਤੇ ਆ। ਚੌਥੇ ਨੰਬਰ ਤੇ ਆ। ਇਹ 7 ਮਹੀਨੇ ਦੀ ਗੱਭ। ਇਹਦੇ 'ਚ ਮਹੀਨਾ ਰਹਿ ਗਿਆ। 5ਵੇਂ ਨੰਬਰ ਤੇ ਆ। ਇਹ ਵੀ ਸੇਲ ਆ। ਨੰਬਰ ਤੇ ਵੀ ਸੇਲ ਵਾਸਤੇ ਮਹੀਨਾ ਰਹਿ ਗਿਆ ਸੂਣ। ਇਹ ਵੀ ਗਾਬਾ ਇਹ ਵੀ ਪੰਜਾਬ ਹਰਿਆਣੇ ਚ ਫਸਟ ਆ। 1 ਮਹੀਨੇ ਦੀ ਗਾਬਨ। ਇਹ ਪੰਜਾਬ ਚੋਂ ਫਸਟ ਆ। ਪੰਜਾਬ ਹਰਿਆਣੇ ਚੋਂ ਫਸਟ ਆ ਮੱਝ। ਇਹ 1.5 ਮਹੀਨੇ ਦੀ ਗੱਭ ਆ। ਪੰਜਾਬ ਤੋਂ ਹਰਿਆਣੇ ਚੋਂ ਫਸਟ। ਇਹ 1.5 ਮਹੀਨੇ ਦੀ ਗੱਭਣ। ਇਹ ਵੀ ਸੇਲ ਵਾਸਤੇ ਆ। 7ਵੇਂ 8ਵੇਂ ਇਹ 8 ਮਹੀਨਿਆਂ ਦੀ ਗੱਭ ਆ। ਇਹ ਵੀ ਸੇਲ ਵਾਸਤੇ। ਇਹ ਪੰਜਾਬ ਤੋਂ ਫਸਟ ਆਈ ਸੀ ਜ਼ਿਲ੍ਹੇ ਵਾਲੇ ਮੇਲੇ 'ਚ। ਆ ਕੱਟੀ ਆ ਖੀਰੀ। ਇਹ ਨਹੀਂ ਗੱਭਣਾ ਜੀ। ਇਹ ਨਹੀਂ ਸੇਲ ਵਾਸਤੇ ਛੋਟੀ ਆ। ਆ ਝੋਟੀ ਆ 8 ਮਹੀਨਿਆਂ ਦੀ ਗੱਭ। ਖੀਰੀ ਝੋਟੀ ਆ। ਇਹ ਵੀ ਸੇਲ ਵਾਸਤੇ। ਇਹ 8 ਮਹੀਨਿਆਂ ਦੀ ਗੱਭ। ਇਹ ਝੋਟੀ ਖੀਰੀ ਛੋਟੀ ਹੈ। ਇਹਦਾ ਜੇ ਨਹੀਂ ਗੱਭਣ ਨਹੀਂ ਸੇਲ ਆ। ਆਸਾਨ ਪੂਰਾ। ਇਹ ਪੰਜਾਬ 'ਚ ਦੂਜੇ ਨੰਬਰ ਤੇ ਹੈ। ਇਹ ਵੀ ਸੇਲ ਆ। ਇਹ ਨੱਥ ਫੜ ਓਏ।
मोहरा छोटा बहुत चंगा भी सेल वास्ते। पंजाब च दूजे नंबर ये भी झूठे 6 महीने का ये भी सेल वास्ते। एक ये झूठी है भी 6 महीने का ये भी सेल वास्ते। मोहरा खीरी है भी का कट्टी छोटी है तो नहीं सेल वास्ते। ये तो छोटे बच्चे हैं। 4 कट्टियां नहीं मुकाऊ दूजा सारा फार्म मुका हुआ। पिंड कौनी गुरदेव सिंह फार्म मोहरा फार्म गुरदेव सिंह कौनी पिंड कौनी जिला मुक्तसर साहब फार्म सेल वास्ते। छोटियां 4 कट्टियां ने दूजा सारा फार्म सेल वास्ते। पिंड कौनी गुरदेव सिंह हटा गुरदेव सिंह कौनी मोहरा फार्म पिंड कौनी जिला मुक्तसर साहब। फोन नंबर 99 99 881 000609। गुरदेव सिंह पिंड कौनी नंबर 99 881 000609। कई जानवर पंजाब चो फस्ट कुछ दूजे थे जिले वाले च 7-8 पिछले साल 3-5 पहले ते 1 दूजे ते 1 तीजे ते 8 जानवर आए थे पिछले साल। सारे जानवर सेल वास्ते किसी भी भरा वीर ने लेने हो तो नंबर नोट कर लो 99 881 000609 तो फोन करके पूछ सकते हो।